5 ग्राम का टीका एक हुंदा है। हाँ वो 20 सीसी लाना चाहिए। असीं बकरे आंदे ने, साडे बकरे नूं एक दिन भी पानी लाग नहीं होगा। ये शुरू च कम से कम जो स्टार्टिंग काम करना है ना, कम से कम 10 15 20 लेने चाहिए ने। ठीक है। ते फिर कारोबार हुंदा। दूसरों बकरियां दा कारोबार तो नहीं हुंदा। बिस्मिल्लाहिर्रहमानिर्रहीम। अस्सलाम वालेकुम तमाम मुअज़्ज़ज़ व्यूअर को विलेज गाइड में खुशामदीद। मैं हूं आपका होस्ट अवैध अवान। नाज़रीन, बड़ी ईद की बड़ी ख़रीदारी शुरू हो चुकी है। हर कोई कुर्बानी के लिए उम्दा से उम्दा जानवर ख़रीदना शुरू हो चुका है। आज आपको इंतहाई खूबसूरत और मोटे ताज़े बकरों के फार्म पर लेकर आए हैं। आज के हमारे मेहमान हैं चौधरी रियाज साहब। इन बकरों की सेहत का राज क्या है, क्या इनको खिला पिला रहे हैं और कहां से इतने ज़बरदस्त से बकरे इन्होंने ख़रीदे हैं और कितने में वो सेल करना चाहते हैं, तो ये सारी बातें आपको इस वीडियो में बताई जाएंगी। नए आने वाले दोस्तों से गुजारिश है कि वो हमारे चैनल को सब्सक्राइब करके बेल आइकन दबा दें ताकि हमारी नई आने वाली वीडियोज़ आप तक बर वक्त पहुँच सकें। सर की हाल चाल है? ठीक ठाक। सर की ना अपना रियाज अहमद। चाचू रियाज, अपना पिंड केड़ा है? बखड़े वाली शहर सियालकोट। माशाल्लाह किन्ने क बकरे रखे जे? रखे ने कोई 20 हाँ जी। ते बकरे रखण दा काम किन्ने क सालां तो करदे पे? असीं करने को 10 15 साल। अच्छा, हाँ जी। कैसा काम है? बड़ा अल्लाह पाक दा शुक्र है, बड़ा सही काम है। अच्छा, हाँ जी। ते बकरे तुसी छोटे तो लैके पालदे हो या ईद तो कुछ अरसा पहले लैके आउंदे हो? असीं पहले कोई 2 2.5 महीने लैके आने। ईद तो कुछ पे हाँ जी। सवाल है वे कि बकरा पहले दिन तो लैके पालना वो बेहतर रहिंदा है या ईद तो कुछ चिर पहले लैके ते ओहदा कारोबार करना बेहतर रहिंदा है? कारोबार करना पालना तो बेहतर रहिंदा वे पहले दिन तो लैके। अच्छा ਉਹਦੀ ਪਰਵਰਿਸ਼ ਆਪਣੀ ਹੱਥੀਂ ਕਰੀਦੀ ਹੈ। अच्छा ਤੇ ਇਹ ਦੂਜਾ ਕਾਰੋਬਾਰ ਹੈ। हम्म ਜਿਹੜੇ ਵਪਾਰੀ ਲੋਕ ਨੇ ਉਹ ਮਹੀਨਾ 2 ਮਹੀਨੇ ਪਹਿਲੋਂ ਲਿਆਉਂਦੇ ਨੇ, अच्छा ਉਹਨਾਂ ਨਾਲ ਕਾਰੋਬਾਰ ਕਰਨਾ ਹੈ। ठीक है। ਉਹਨਾਂ ਕਸਾਈਆਂ ਨੂੰ ਦੇਣੇ ਹੁੰਦੇ ਨੇ, ਹਾਂ ਕੁਰਬਾਨੀ ਵਾਸਤੇ ਕਰਨੇ ਹੁੰਦੇ ਨੇ। अच्छा ਹਾਂਜੀ ठीक है। सर ए दसो कि अगर बकरा पहले दिन तो लैके आनवर्ड पालिया जाए ਹਾਂਜੀ और ਉਹਦੇ ਅੱਗੋਂ दो तरीका कार ने, कसाई वास्ते और दूसरा तरीका है ईद वास्ते। ਹਾਂਜੀ बकरा ईद वास्ते तैयार करना बेहतर रहता है या कसाई वास्ते यानी गोश्त वाला माल तैयार करना बेहतर रहता है? ਕੁਰਬਾਨੀ ਵਾਸਤੇ किस तरह? ਇਸ ਤਰ੍ਹਾਂ ਉਹਦੀ ਪਰਵਰਿਸ਼ ਅੱਛੀ ਕਰੋ, ਉਹਨੂੰ ਖੁਰਾਕ ਅੱਛੀ ਦੇਵੋ। ਉਦੋਂ ਜਿਹੜਾ ਬੱਕਰਾ ਵੇਖਦਾ 40,000 ਦਾ, ਹੁਣ ਲੱਖ ਰੁਪਏ ਦਾ ਬੱਕਰਾ ਵੇਖਦਾ। अच्छा, ਹਾਂਜੀ लाख वाला तैयार किया होगा तो लाख वाला मिलेगा ना? ਹਾਂਜੀ। तो लाख वाला तैयार करदे उस बकरे ते खर्चा किन्ना क आ जाएगा? ਖਰਚਾ ਹਾਂ ਤੁਹਾਡੇ ਸਾਹਮਣੇ ਤਿਆਰ ਕੀਤੇ ਨੇ ਨਾ। अच्छा, ਹਾਂਜੀ। किन्ना तुहाडे ते खर्चा आ गया बकरे ते फी बकरा? ਫੀ ਬੱਕਰਾ ਆ ਗਿਆ 20-25,000 ਰੁਪਇਆ ਖਰਚਾ किन्ने महीनों च? 3 ਮਹੀਨਿਆਂ 'ਚ। ते ले किन्नी उम्र दे हजे? ਦੋਂਦੇ ਬੱਕਰੇ ਨੇ। दोंदे ले हन ते 3 महीने पालदे हो गए ने। ਹਾਂਜੀ 3 महीनों च 20,000 रुपया खर्चा भी आ गया। ਹਾਂਜੀ। ते जदों ले हजे उदों चलो साल खंड दे होण दे जेह्ड़े दोंदे लग गए, वो ले किन्ने किन्ने दे हजे? ਲੈ ਹਜੇ ਉਦੋਂ 45,000 ਦਾ 50,000 ਦਾ। 45 जमा 20 यानी 65 ਦਾ ਤੁਹਾਨੂੰ ਘਰ ਹੀ ਫਿਰ ਹੁਣ ਪੈ ਗਿਆ। ਹਾਂਜੀ ਤੇ ਈਦ ਨੂੰ ਹਾਲੇ ਕਿੰਨਾ ਚ ਰਹਿੰਦਾ ਹੈ? ਇਹ ਮਹੀਨਾ ਰਹਿੰਦਾ। ਮਹੀਨੇ ਚ ਕਿੰਨਾ ਖਰਚਾ ਕਰਾਉਣ ਦੇ? ਮਹੀਨੇ 'ਚ ਖਰਚਾ ਹੋਰ ਕਰਾ ਹਨ ਤੇ 5-5,000। ਅੱਛਾ, ਹਾਂਜੀ ਤੇ ਮੈਂ ਤੇ ਵੇਖਣਾ ਪਿਆ ਬਾਹਰ ਚਰਦੇ ਨੇ ਪਏ, ਘਾਹ ਖਾਂਦੇ ਨੇ ਪਏ ਲਾਰੀ ਜ਼ਮੀਨ ਚੋਂ, ਹਾਂਜੀ। ਤੇ 2 ਮਹੀਨਿਆਂ ਚ ਜਾਂ 3 ਚ ਇਹਨਾਂ ਨੇ 20,000 ਕਿਸ ਤਰ੍ਹਾਂ ਖਰਚ ਕਰਾ ਛੜਿਆ? ਖਰਚਾ ਇਹਨਾਂ ਦਾ ਕਿਰਾਇਆ, ਇਹਨਾਂ ਨੂੰ ਦੁੱਧ ਪਿਲਾਈਦਾ, ਭੰਡਾ ਪਾਈਦਾ ਜੇ। ਅੱਛਾ ਹਾਂਜੀ। ਇਹਨਾਂ ਨੂੰ ਨਾਰ ਦਾਣਾ, ਬੇਸਣ ਦਾ ਪਾਣੀ, ਇਹ ਉਹ ਆ ਖਰਚੇ ਨੇ। ਦੁੱਧ, ਨਾਰ ਦਾਣਾ, ਵੇਸਣ ਦਾ ਪਾਣੀ। ਹਾਂਜੀ ਤੁਸਾਂ 2-4 ਗੁਰ ਦੀਆਂ ਲਫ਼ਜ਼ਾਂ ਬੋਲ ਛੜੀਆਂ 1 ਮਿੰਟ ਦੇ ਵਿੱਚ ਵਿੱਚ। ਹਾਂਜੀ। ਦੱਸੋ ਕਿ ਕਿੰਨੇ ਇੱਕ ਜਾਨਵਰ ਨੂੰ ਪਾਈਦਾ ਤੇ ਕਿਹੜੇ ਟਾਈਮ ਕੀ ਸ਼ੈ ਪਾਈਦੀ ਹੈ? ਇਹਨਾਂ ਨੂੰ ਦੁਪਹਿਰ ਨੂੰ ਡਾਈਦਾ ਬੇਸਣ ਦਾ ਪਾਣੀ, ਅੱਛਾ ਤਕਰੀਬਨ ਕਿਲੋ ਕਿਲੋ ਪਾਣੀ ਦੇ ਵਿੱਚ ਵੇਸਣ ਕਿੰਨਾ ਹੁੰਦਾ ਹੈ? ਕਮ ਸੇ ਕਮ ਭਾਅ ਹੁੰਦਾ ਹੈ। ਅੱਛਾ, ਹਾਂਜੀ। ਵਿੱਚ ਸ਼ੱਕਰ ਸ਼ੁੱਕਰ ਤਾਂ ਨਹੀਂ ਪਾਈ ਪਾਈ ਜਾਂਦੀ? ਦੀ ਸ਼ੱਕਰ ਵੀ, ਕਿੰਨੀ? ਉਹ ਵੀ ਅੱਧ ਕੁ ਪਾ ਲਈ ਦੀ। ਅੱਧ ਕੁ ਪਾ। ਹਾਂਜੀ। ਤੇ ਇਸ ਤੋਂ ਇਲਾਵਾ ਤੁਹਾਂ ਨਾਲ ਲਿਆ ਨਾਰਦਾਨਾ ਵਗੈਰਾ, ਨਾਰ ਦਾਣਾ, ਉਹ ਕੀ ਹੁੰਦਾ ਸਿਸਟਮ? ਉਹ ਨਾਰ ਦਾਣਾ ਹੋਈਦਾ ਭਿਉਂਦਾ ਉਹਨੂੰ, ਅੱਛਾ ਰਾਤ ਨੂੰ ਭਿਉਂਦਾ, ਸਵੇਰੇ ਉਹਨੂੰ ਘੋਟ ਕੇ ਤੇ ਇਹਨਾਂ ਨੂੰ ਕੋਈ ਪਾ 1.5 ਪਾ ਉਹ ਪਿਆਈਦਾ। ਤੁਹਾਡੇ ਕੋਲ 18 ਬੱਕਰੇ ਨੇ ਤੇ ਕਿੰਨਾ ਕੁ ਤਿਆਰ ਹੋ ਜਾਂਦਾ ਡੇਲੀ ਬੇਸਿਸ ਤੇ? ਡੇਲੀ ਵਿੱਚ ਤਕਰੀਬਨ ਅਸੀਂ 2 ਕਿਲੋ ਪਾਣੀ ਚ ਘੋਟ ਕੇ ਪਾ 1.5 ਪਾ ਬਣਦਾ ਹੈ ਜਾਂ ਪਾਣੀ ਸਮੇਤ ਬਹੁਤਾ ਬਣ ਜਾਂਦਾ? ਪਾਣੀ ਸਮੇਤ। ਨਾਰਦਾਨਾ ਕਿੰਨਾ ਹੁੰਦਾ ਤੇ ਪਾਣੀ ਕਿੰਨਾ ਹੁੰਦਾ? 2 ਕਿਲੋ ਨਾਰਦਾਣਾ ਹੁੰਦਾ। ਹਾਂ। ਉਹਨੂੰ ਭਿਉਂਦਾ, ਫੁੱਲ ਕੇ ਜ਼ਿਆਦਾ ਹੋ ਜਾਂਦਾ। ਠੀਕ ਹੈ। ਫਿਰ ਉਹਨੂੰ ਘੋਟੀਦਾ, ਠੀਕ ਹੈ। ਘੋਟ ਕੇ ਉਹਦੇ ਚ ਪਾਣੀ ਨਹੀਂ ਪਾਈਦਾ, ਫਿਰ ਉਹ ਦੇਈਦਾ। ਉਹ ਪਾਣੀ ਆ ਪੀਂਦੇ ਨੇ? ਹਾਂਜੀ। ਤੇ ਉਹਦਾ ਕੀ ਫਾਇਦਾ ਹੁੰਦਾ? ਉਹ ਫਾਇਦਾ, ਠੰਡੇ ਰਹਿੰਦੇ ਨੇ ਬੱਕਰੇ, ਇਹਨਾਂ ਨੂੰ ਤੇ ਭੁੱਖ ਜ਼ਿਆਦਾ ਲੱਗਦੀ, ਮਿਹਦਾ ਨਹੀਂ ਖਰਾਬ ਹੁੰਦਾ। ਤੇ ਜਿਹੜਾ ਪਹਿਲੇ ਬੇਸਣ ਤੇ ਸ਼ੱਕਰ ਪਾਇਆ ਸੀ ਉਹਦਾ ਕੀ ਫਾਇਦਾ ਹੈ? ਉਹਦਾ ਜਦੋਂ ਬਾਹਰ ਬੱਕਰੇ ਚਰਨ ਜਾਂਦੇ ਨੇ ਨਾ, ਹੂੰ, ਉਹਨਾਂ ਨੂੰ ਪਿਆਸ ਘੱਟ ਲੱਗਦੀ ਹੈ।
ਅੱਛਾ ਹਾਂਜੀ ਬੱਕਰਾ ਫੁੱਲਦਾ। ਠੀਕ ਹੈ। ਇਹ ਦੋ ਚੀਜ਼ਾਂ ਪਾਉਂਦੇ ਹੋ ਤੇ ਨਾਲ ਚਲਾਉਂਦੇ ਹੋ ਤੇ ਇਸ ਮੱਝ 'ਚ ਤੁਹਾਡੇ ਖਰਚਾ ਹਰਾ ਜਾਤ ਜਾਂ ਕੁਝ ਹੋਰ ਵੀ ਪਾਉਂਦੇ ਹੋ? ਹੋਰ ਇਹਨਾਂ ਨੂੰ ਕੋਈ ਵੱਡਾ ਛੰਦਾ ਵੀ ਪਾਈਦਾ, ਕਿਹੜਾ? ਕਰਾ ਪਾਈਦਾ, ਚਨੇ ਪਾਈਦੇ ਨੇ। ਤੇ ਦੁੱਧ ਦਾ ਕੀ ਰੇਸ਼ੋ ਹੈ ਰੋਜ਼ਾਨਾ, ਕਿੰਨਾ ਦੁੱਧ ਪਿਲਾਉਂਦੇ ਹੋ? ਦੁੱਧ ਤਕਰੀਬਨ ਅੱਧਾ ਕਿਲੋ ਹਰ ਬੱਕਰੇ ਨੂੰ? ਹਰ ਬੱਕਰੇ ਦੀ। ਠੀਕ ਠੀਕ। ਤੇ ਇਸ ਟਾਈਮ ਤੁਸੀਂ ਇੰਨੀ ਖਾਤਰ ਕੀਤੀ ਹੈ, ਹਾਂਜੀ ਜਦੋਂ ਬੱਕਰੇ ਲਿਆਂਦੇ ਹਨ 3 ਮਹੀਨੇ ਤੁਹਾਨੂੰ ਹੋਏ ਨੇ, ਹਾਂਜੀ। ਤੇ 3 ਮਹੀਨਿਆਂ 'ਚ ਇਹਨਾਂ ਨੇ ਕਿੰਨਾ ਕਿੰਨਾ ਵਜ਼ਨ ਵਧਾ ਲਿਆ? ਇਹਨਾਂ ਤਕਰੀਬਨ ਕਮ ਸੇ ਕਮ 5 ਕਿਲੋ 3 ਕਿਲੋ ਵਜ਼ਨ ਵਧਾਇਆ। ਤੇ ਜਦੋਂ ਲਿਆਂਦੇ ਹੈ ਜੋ ਉਦੋਂ ਕਿਸ ਵਜ਼ਨ ਦੀ ਰੇਸ਼ੋ ਹਨ? ਉਦੋਂ ਤਕਰੀਬਨ 40 ਕਿਲੋ 38 ਕਿਲੋ ਹੈ ਵਜ਼ਨ। ਤੇ ਇਸ ਟਾਈਮ? ਇਸ ਟਾਈਮ 2 ਮਣ ਦਾ ਵਜ਼ਨ ਬੱਕਰਾ ਸਾਡਾ ਤੁਹਾਡੇ ਸਾਹਮਣੇ। ਅੱਛਾ ਜੀ। ਈਦ ਤੱਕ ਕਿੱਥੇ ਤੱਕ ਪਹੁੰਚੇਗਾ? ਇਨਸ਼ਾਅੱਲਾ ਹੋਰ 10 ਕਿਲੋ 10 ਕਿਲੋ ਵਧੇ। 2.5 ਮਣ ਤੱਕ ਤੁਹਾਡੇ ਕੋਲ ਬੱਕਰੇ ਹੋਣਗੇ? ਹਾਂਜੀ। ਵਾਹ। ਅਗਰ ਕਿਸੇ ਨੇ ਤੁਹਾਡੇ ਕੋਲ ਲੈਣੇ ਹੋਣ ਤੇ ਉਹ ਤੁਹਾਡੇ ਨਾਲ ਕਿਸੇ ਨਾਲ ਰਾਬਤਾ ਕਰੇ, ਕਿਉਂਕਿ ਅਸੀਂ ਦੇਖਦੇ ਹਾਂ ਵੀ ਤੁਹਾਡੇ ਬੱਕਰੇ ਘਾਹ ਖਾ ਖਾ ਕੇ ਪਾਲਦੇ ਨੇ, ਵੀ ਤੇੜਾ ਵਾਲਾ ਘਾਹ। ਹਾਂਜੀ। ਇਹੋ ਜਿਹੇ ਬੱਕਰੇ ਘੱਟ ਹੀ ਕਿਤੋਂ ਲੱਭਦੇ ਨੇ। ਹਾਂਜੀ। ਲੋਕਾਂ ਨੇ ਫੀਡਾਂ ਨਾਲ ਪਾਲੇ ਹੁੰਦੇ ਨੇ। ਫੋਨ ਨੰਬਰ ਲਵੋ ਤੇ ਰਾਬਤਾ ਕਰੋ। ਫੋਨ ਨੰਬਰ ਦੱਸੋ। 0346 ਅੱਛਾ। 64 57 973। ਤੇ ਪਿੰਡ ਦਾ ਐਡਰੈਸ ਤੁਸੀਂ ਅੱਗੇ ਵੀ ਦੱਸਿਆ, ਫਿਰ ਦੱਸ ਦਿਓ। ਪਿੰਡ ਭਖੜੇ ਵਾਲੀ ਸਾਡਾ। ਅੱਛਾ। ਜ਼ਿਲ੍ਹਾ ਸਿਆਲਕੋਟ, ਤਹਿਸੀਲ ਪਸਰੂਰ। ਠੀਕ ਹੈ। ਅੱਛਾ, ਇੱਕ ਹੁਣ ਸਵਾਲ ਤੁਹਾਡੇ ਕੋਲ ਇਹ ਕਰਨਾ ਹੈ ਕਿ ਅਗਰ ਕੋਈ ਨੌਜਵਾਨ ਇਸ ਕਾਰੋਬਾਰ 'ਚ ਇੰਟਰਸਟਿਡ ਹੋਏ, ਹਾਂਜੀ, ਕਿਆ ਉਹ ਵੀ ਤੁਹਾਡੇ ਨਾਲ ਰਾਬਤਾ ਕਰ ਸਕਦਾ ਹੈ ਮਾਲੂਮਾਤ ਵਾਸਤੇ? ਹਾਂਜੀ ਕਰ ਸਕਦੇ। ਤੇ ਤੁਸੀਂ ਫਰਜ਼ ਕਰੋ ਮੈਂ ਤੁਹਾਡੇ ਕੋਲ ਪੁੱਛਣਾ ਕਿ ਸਰ ਜੀ ਮੈਂ ਤੁਹਾਂ ਪਹਿਲੇ ਦੱਸ ਰਿਹਾ ਕਿ ਬੱਕਰੇ ਲਵੋ ਤੁਸੀਂ ਈਦ ਵਾਲੇ, ਜਿਹੜੀ ਈਦ 'ਤੇ ਤਿਆਰ ਕਰਨੇ ਨੇ, ਮੈਨੂੰ ਕਿਹੜੇ ਇਲਾਕੇ 'ਚ ਜਾ ਕੇ ਲਿਆਉਣੇ ਚਾਹੀਦੇ ਨੇ ਔਰ ਸ਼ੁਰੂ 'ਚ ਕਿੰਨੇ ਲੈਣੇ ਚਾਹੀਦੇ ਨੇ? ਇਹ ਸ਼ੁਰੂ 'ਚ ਕਮ ਸੇ ਕਮ ਜਦੋਂ ਸਟਾਰਟਿੰਗ ਕੰਮ ਕਰਨਾ ਹੈ ਨਾ, ਕਮ ਸੇ ਕਮ 10 15 20 ਲੈਣੇ ਚਾਹੀਦੇ ਨੇ। ਠੀਕ ਹੈ। ਤੇ ਫਿਰ ਕਾਰੋਬਾਰ ਹੁੰਦਾ। ਦੂਸਰਾ ਬੱਕਰਿਆਂ ਦਾ ਕਾਰੋਬਾਰ ਤਾਂ ਨਹੀਂ ਹੁੰਦਾ। ਲਿਆਉਣੇ ਕਿੱਥੋਂ ਚਾਹੀਦੇ ਨੇ? ਇਹ ਲਿਆਉਣੇ ਚਾਹੀਦੇ ਨੇ ਸਿੰਧ 'ਚੋਂ। ਅੱਛਾ। ਰਾਜਨਪੁਰੋਂ। ਇਹਨਾਂ ਇਲਾਕਿਆਂ 'ਚ ਲਿਆਉਣੇ ਚਾਹੀਦੇ ਨੇ। ਮੈਂ ਕਈ ਲੋਕਾਂ ਕੋਲ ਸੁਣਿਆ ਕਿ ਰਾਜਨਪੁਰ ਇਲਾਕੇ ਤੋਂ ਬੱਕਰੇ ਲੈ ਕੇ ਆਈਏ ਤਾਂ ਉਹਨਾਂ ਨੂੰ ਇੱਧਰ ਆ ਕੇ ਪਾਣੀ ਲਾਗ ਹੋ ਜਾਂਦਾ ਹੈ। ਇਹਦੇ ਬਾਰੇ 'ਚ ਕੀ ਕਹਿੰਦੇ ਹੋ? ਉਹ ਖੱਸਾਂ ਮਰੇ ਹੁੰਦੇ ਨੇ ਜਿਨ੍ਹਾਂ ਦੇ ਹੁੰਦਾ ਪਾਣੀ ਲਾਗ। ਤੇ ਜਿਉਂਦਿਆਂ ਦੇ ਕੀ ਲਾਵਾਂ ਤੇ ਉਹ ਕੀ ਕਰਨ ਤੇ ਜਿਉਂਦੇ ਕਿਨੇ ਜਾਣਦੇ? ਉਹਨਾਂ ਨੂੰ ਕੈਪਸੂਲ ਦਵਾਈ ਟੀਕਾ ਦਾਰੂ ਕਰਨਾ ਪੈਂਦਾ। ਅੱਛਾ। ਹਾਂਜੀ। ਕੋਈ ਦੱਸੋਗੇ? 5 ਗ੍ਰਾਮ ਦਾ ਟੀਕਾ ਇੱਕ ਹੁੰਦਾ। ਹਾਂ। ਉਹ 20 cc ਲਾਣਾ ਚਾਹੀਦਾ। ਠੀਕ ਹੈ। ਅੱਲਾ ਦੇ ਹੁਕਮ ਨਾਲ ਕੁਝ ਵੀ ਨਹੀਂ ਹੁੰਦਾ। ਹਰ ਜਾਨਵਰ ਨੂੰ? ਹਰ ਜਾਨਵਰ। ਅਸੀਂ ਬੱਕਰੇ ਆਉਂਦੇ ਨੇ, ਸਾਡੇ ਬੱਕਰੇ ਨੂੰ ਇੱਕ ਦਿਨ ਵੀ ਪਾਣੀ ਲਾਗ ਨਹੀਂ ਹੋਇਆ। ਅੱਛਾ। ਤਾਂ ਹਰ ਸਾਲ ਹੀ ਹਮੇਸ਼ਾ ਐਸੇ ਹੁੰਦਾ। ਉੱਥੋਂ ਹੀ ਲਿਆਉਂਦੇ ਹੋ? ਹਾਂਜੀ। ਇੱਕ ਚੀਜ਼ ਤੁਸੀਂ ਦੱਸੀ ਕਿ ਰਾਜਨਪੁਰੋਂ ਲਿਆਓ, ਪਾਣੀ ਲਾਗ ਤੋਂ ਬਚਣ ਵਾਸਤੇ 5 ਗ੍ਰਾਮ ਯੂਜ਼ ਕਰ ਲਓ। ਹਾਂਜੀ। ਹੁਣ ਮੈਨੂੰ ਇਹ ਦੱਸੋ ਕਿ ਰਾਜਨਪੁਰੀ ਜਾਣ ਦੀ ਹੋਰ ਵਜ੍ਹਾ ਕੀ ਹੈ? ਕਿਆ ਉੱਥੇ ਬੱਕਰੇ ਸੋਹਣੇ ਮਿਲਦੇ ਨੇ ਜਾਂ ਸਸਤੇ ਮਿਲਦੇ ਨੇ? ਸੋਹਣੇ ਵੀ ਮਿਲਦੇ ਨੇ ਤੇ ਥੋੜੇ ਸਸਤੇ ਵੀ ਮਿਲਦੇ ਨੇ। ਅੱਛਾ। ਹਾਂਜੀ। ਉੱਥੇ ਜਾ ਕੇ ਲੈਣੇ ਹੋਣ ਤੇ ਮੰਡੀ 'ਚ ਚਲੇ ਜਾਈ ਰਾਜਨਪੁਰ ਦੀ ਜਾਂ ਡੇਰਿਆਂ 'ਤੇ ਜਾਈਏ? ਕਿਸ ਤਰ੍ਹਾਂ ਕਿਹਦੇ ਨਾਲ ਰਾਬਤਾ ਕਰੀਏ? ਜਾਈਏ ਉੱਥੇ ਵਪਾਰੀ ਹੁੰਦੇ ਨੇ। ਮੰਡੀ ਜਾਓ ਤੇ ਉੱਥੇ ਮੇਲੇ ਲੱਗੇ ਹੁੰਦੇ ਨੇ। ਤੇ ਮੰਡੀ ਜਾਣਾ ਚਾਹੀਦਾ? ਹਾਂਜੀ। ਰਾਜਨਪੁਰ ਦੀ ਮੰਡੀ ਕਿਦਨ ਲੱਗਦੀ? ਮੇਰੇ ਖਿਆਲ ਬੁੱਧ ਨੂੰ ਲੱਗਦੀ ਹੈ। ਅੱਛਾ। ਹਾਂਜੀ। ਤੇ ਤੁਸੀਂ ਆਪ ਹੀ ਰਾਜਨਪੁਰੋਂ ਲੈ ਕੇ ਆਏ ਹੋ? ਤੇ ਅਸੀਂ ਜਨਾਬ ਲਾਹੌਰ ਮੰਡੀੋਂ ਲਿਆ। ਤੁਸੀਂ ਰਾਜਨਪੁਰ ਕਿਉਂ ਨਹੀਂ ਗਏ? ਯਾਨੀ ਕਿ ਅਸੀਂ ਪਹਿਲੇ ਚੱਕਰ ਜਿਹੜਾ ਲਿਆਂਦਾ ਸੀ ਨਾ, ਉਹ ਰਾਜਨਪੁਰੋਂ ਲਿਆਂਦਾ ਸੀ, ਉਹ ਵੇਚ ਲਿਆ ਸੀ। ਦੂਸਰਾ ਚੱਕਰ ਸਾਨੂੰ ਇੱਥੋਂ ਅੱਛਾ ਮਿਲਿਆ, ਅਸੀਂ ਇੱਥੋਂ ਲਿਆ। ਠੀਕ ਹੈ, ਠੀਕ ਹੈ। ਤੇ ਇੱਥੋਂ ਤੇ ਫਿਰ ਮਹਿਜ਼ ਕਰਨਾ ਪਿਆ ਕਿ ਫਿਰ ਮੁਖਤਲਿਫ ਮੰਡੀਆਂ ਫਿਰ ਲੈਣੀਆਂ ਚਾਹੀਦੀਆਂ? ਹਾਂਜੀ। ਤਾਂ ਕਿ ਤੁਹਾਨੂੰ ਕਾਰੋਬਾਰ ਕਰਨੇ ਆ। ਕਾਰੋਬਾਰ ਕਰਕੇ ਅਸੀਂ ਬੱਚੇ ਪਾਲਣੇ ਨੇ। ਅਸੀਂ ਲੋਕਾਂ ਵਾਸਤੇ ਤਾਂ ਨਹੀਂ ਕਰਨਾ ਹੈ। ਨਹੀਂ, ਅਸੀਂ ਵੀ ਕਾਰੋਬਾਰ ਦੇ ਹਵਾਲੇ ਨਾਲ ਹੀ ਪੁੱਛ ਰਹੇ ਕਿ ਜਿਹਨੇ ਨਵਾਂ ਕਰਨਾ ਉਹਨੂੰ ਕੀ ਬਿਹਤਰ ਰਹਿੰਦਾ? ਉਹਨੂੰ ਇਹ ਰਹਿੰਦਾ ਲਿਆਏ ਉੱਥੋਂ ਬੱਕਰੇ, ਚੁੱਪ ਕਰਕੇ ਮਜ਼ਦੂਰੀ ਕਰੇ, ਉਹਨਾਂ ਦੀ ਸੇਵਾ ਕਰੇ ਤੇ ਅੱਲਾ ਨੂੰ ਯਾਦ ਕਰੇ। ਠੀਕ ਹੈ। ਰੋਜ਼ਾਨਾ ਕਿੰਨੇ ਘੰਟੇ ਨੂੰ ਚਰਾਈ ਕਰਾਉਣੀ ਚਾਹੀਦੀ ਹੈ? ਅਸੀਂ ਤੇ ਤਕਰੀਬਨ 2-2.5 ਘੰਟੇ ਚਰਾਈ ਕਰਾਉਂਦੇ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ? 4 ਵਜੇ ਖੋਲੀਦਾ, ਸ਼ਾਮੀ 6 ਵਜੇ ਲਾਈਏ। 2 ਘੰਟੇ ਤੇ ਬਾਹਰ ਆਏ, ਬਾਕੀ ਟਾਈਮ ਇਹਨਾਂ ਰਹਿਣਾ ਸ਼ੈੱਡ ਦੇ ਵਿੱਚ। ਸ਼ੈੱਡ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਕੀ ਇੰਤਜ਼ਾਮਾਤ ਉੱਥੇ ਹੋਣੇ ਚਾਹੀਦੇ ਨੇ ਕਿ ਬੱਕਰੇ ਸੌਖੇ ਔਰ ਖੁਸ਼ ਰਹਿਣ? ਉੱਥੇ ਖੁੱਲੀ ਜਗ੍ਹਾ ਹੋਣੀ ਚਾਹੀਦੀ, ਥੱਲੇ ਕੱਚੀ ਜਗ੍ਹਾ ਹੋਣੀ ਚਾਹੀਦੀ ਹੈ। ਪਾਣੀ ਵਾਲੀ ਵੀ ਹੌਡੀ ਵਿੱਚ ਹੋਣੀ ਚਾਹੀਦੀ, ਖੁਰਲੀ ਵੀ ਵਿੱਚ ਹੋਣੀ ਚਾਹੀਦੀ। ਫਿਰ ਖੁਸ਼ ਰਹਿੰਦੇ ਨੇ। ਪੱਕੀ ਜਗ੍ਹਾ ਖੁਸ਼ ਨਹੀਂ ਰਹਿੰਦੇ। ਜ਼ਬਰਦਸਤ, ਜ਼ਬਰਦਸਤ। ਰਿਆਜ਼ ਭਾਈ ਬੜੀ ਅੱਛੀ ਗੁਫ਼ਤਗੂ ਕੀਤੀ ਹੈ। ਕੋਈ ਆਖਰੀ ਪੈਗਾਮ ਨੌਜਵਾਨਾਂ ਨੂੰ ਆਪਣੀ ਤਰਫੋਂ ਦੇਣਾ ਚਾਹੋ ਜਿਹੜਾ ਮੈਂ ਨਹੀਂ ਪੁੱਛਿਆ ਲੇਕਿਨ ਬੜੀ ਅਹਿਮ ਗੱਲ ਹੈ? ਕੋਈ ਗੱਲ ਜਿਹੜੀ ਆਪਣੀ ਤਰਫੋਂ ਕਹਿਣਾ ਚਾਹੋ? ਅਸੀਂ ਤੇ ਕੋਈ ਆਨੇ ਅੱਲਾ ਨੂੰ ਯਾਦ ਕਰੋ ਤੇ ਸੋਹਣੀ ਰੋਜ਼ੀ ਕਮਾਓ ਤੇ ਸੋਹਣੀ ਮਾਲ ਦੀ ਸੇਵਾ ਕਰੋ, ਨਬੀ ਪਾਕ ਦੀ ਸੁਨਨਤ। ਮਾਸ਼ਾਅੱਲਾ, ਮਾਸ਼ਾਅੱਲਾ। ਇੱਕ ਸਵਾਲ ਇਸ ਗੱਲ ਤੋਂ ਨਿਕਲਿਆ, ਅਗਰ ਫਰਜ਼ ਕਰੋ ਕੋਈ ਇੱਕ ਬੰਦਾ 10 ਲੱਖ ਰੁਪਏ ਇਸ ਕਾਰੋਬਾਰ 'ਚ ਇਨਵੈਸਟ ਕਰਦਾ ਹੈ, ਸਾਲ 'ਚ ਕਿੰਨਾ ਕੁ ਬਚਾ ਲੇਗਾ? ਉਹਨੂੰ ਕਮ ਸੇ ਕਮ 15 ਲੱਖ ਰੁਪਏ ਨਾਲ ਬਚੇਗਾ ਪੂਰੇ ਸਾਲ 'ਚ, 12 ਮਹੀਨੇ ਕਾਰੋਬਾਰ ਕਰੇ ਕੱਲਾ ਬੰਦਾ। ਹਾਂਜੀ। ਕੱਲਾ ਬੰਦਾ ਕਰ ਲੇਗਾ? ਕੱਲਾ ਬੰਦਾ ਤੇ ਵੇਖੋ ਜੀ, ਕਰਨ ਵਾਲੇ ਕੋਈ ਨੌਕਰ ਤੱਕ ਰੱਖਣੇ, ਮੁਲਾਜ਼ਮ ਹੀ ਰੱਖਣੇ ਹਨ। ਖਰਚੇ ਕੱਢ ਕੇ 15 बचाएगा इंशाल्लाह। जिंदाबाद। बहुत शुक्रिया रियाज भाई। अस्सलाम वालेकुम।